ਲਓ ਬਈ ਮਿੱਤਰੋ, ਇਹਨੇ ਅੱਜ ਟਾਈਮ ਨਾਲ ਹੀ 9:30 ਵਜੇ ਮੁੰਡੇ ਨੇ ਮਸ਼ੀਨ ਨੂੰ ਟੇਕਿਆ, ਮੱਥੇ 'ਤੇ ਚੜ੍ਹ ਗਿਆ। ਤਾਂ ਹੁਣ ਕੱਢਾਂਗੇ ਆਪਾਂ ਸ਼ੈੱਡ 'ਚੋਂ ਬਾਹਰ ਮਸ਼ੀਨ। ਅਤੇ ਆਹ ਫਿਰਦੀ ਹੈ ਕਹਿੰਦੇ ਸਾਡੀ ਲੈਣੋ ਗੁੱਤੀ, ਇਹਦਾ ਨਾਂ ਲੈਣੋ ਹੈ। ਲੈਮੜਾ ਅਤੇ ਕਹਿੰਦੇ ਲੈਣੋ ਦੀ ਜੋੜੀ ਬਣਾਈ ਹੋਈ ਹੈ। ਅਤੇ ਕੱਲ੍ਹ ਅਸੀਂ ਕਹਿੰਦੇ ਐਲੀਵੇਟਰਾਂ ਦਾ ਕੰਮ ਕਰਿਆ ਸੀਗਾ, ਅਤੇ ਅੱਜ ਕੰਮ ਵੱਧ ਚੁੱਕਿਆ। ਕਹਿੰਦੇ ਐਲੀਵੇਟਰ ਜਿਹੜਾ ਫੂਸੇ ਵਾਲਾ ਫੁੱਟਿਆ ਨਿਕਲ ਗਿਆ। ਇਹ ਵਿਚਾਲੇ ਇਹਦੇ ਤੇੜ ਸੀਗੀ, ਬਸ ਉੱਥੋਂ ਜਰ ਜੁਰ ਜੀ ਪੈ ਗਈ ਅਤੇ ਗਲ ਗਿਆ। ਮਸ਼ੀਨ ਖਾਵਾਂਗੇ ਆਪਾਂ। ਚੱਲ ਪਰੇ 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 ਰੱਖ ਮਾੜਾ ਜਾ, ਪਰੇ ਰੱਖ ਮਾੜਾ ਜਾ, ਤੇ ਗਾਂਹ ਕਰਕੇ ਇੱਧਰ ਲਿਆ। ਚੱਲ ਸਿੱਧਾ ਚੱਲ, ਬਾਅਦ 'ਚ ਕੱਟ ਦੀ ਮਾੜਾ ਜਾ, ਕੱਟ ਦੇ। ਜਮਾਂ ਨਾਲ ਦੀ ਟੱਪਦੀ ਹੈ, ਨਾਲ ਦੀ। ਚੱਲ ਚੱਲ, ਇਹ ਕੱਲ੍ਹ ਵਾਲੀ ਭੈੜੀ ਕੱਛ ਲਾਹੀ ਨਹੀਂ ਹਜੇ ਤੱਕ ਇਹਨੇ, ਭੈੜੀ ਕੱਛ ਵਾਲੇ ਨੇ। ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ, ਸਾਰੀ ਵੀਡੀਓ ਦਿਖਾਵਾਂਗੇ ਵੀ ਆਪਾਂ ਕੀ ਕੁਝ ਕਰ ਰਹੇ ਹਾਂ ਅੱਜ। ਪਹਿਲਾਂ ਤਾਂ ਇਹਨੂੰ ਸ਼ਾਮੇ ਲਾਵਾਂਗੇ ਆਪਾਂ। ਇੱਧਰ ਰੱਖ। ਬਲਕਾਰ ਮਸ਼ੀਨ ਇਹ 2018 ਮਾਡਲ ਆ, ਉੱਤੇ 5310 ਚਾੜਿਆ ਹੋਇਆ। ਕਹਿੰਦਾ ਇਹ ਕਹਿੰਦੇ 4 ਮਾਡਲ। ਅਤੇ ਇਹ ਆ ਜਿਹੜਾ ਬੰਦਾ, ਇਹ ਥੋੜ੍ਹੀ ਇਹਨੇ ਹਾਸੀ ਦਿਖਾ ਰਿਹਾ, ਇਹਨੇ ਸ਼ਰਮਾ ਰਿਹਾ ਥੋੜ੍ਹਾ ਜਿਹਾ। ਇਹ ਚੌਰਾ ਬੰਦਾ। ਅਤੇ ਆਹ ਥ੍ਰੈਸ਼ਰ ਕਹਿੰਦੇ ਬੰਨ੍ਹ ਚੁੱਕੇ ਹਾਂ ਆਪਾਂ। ਅਤੇ ਔਲ ਵਰਲਡ ਦੇ ਪਸ਼ੂ ਵੀ ਖੜ੍ਹੇ ਇੱਧਰ। ਇੱਧਰ ਕਹਿੰਦੇ ਚਾਚੇ ਨੇ ਡੈਕ ਵੀ ਛੱਡਤਾ, ਅਤੇ ਚਿੱਪੇ 'ਚ ਹੈ ਨਹੀਂ ਗੀ, ਇਸ ਕਰਕੇ ਨਿਰਾਸ਼ਾ ਦੇ ਨਾਲ ਮੂੰਹ ਮੋੜਦੇ ਹੋਏ। ਤੂੰ ਲੈ ਗਿਆ ਭੈਣ ਦੇ। ਅਤੇ ਕਹਿੰਦੇ ਇੱਕ ਹੱਥ ਦੇ ਵਿੱਚ ਅਨਾਈਲੋ ਵਾਲੀ ਬਰੈਸਲੇਟ ਜਿਹਾ ਪਾਈ ਫਿਰਦਾ। ਵੋਟ ਕਹਿੰਦਾ ਆਦਿਤਿਆ ਨੂੰ ਪਾਊਂਗਾ, ਅਤੇ ਮੈਂ ਇਹਦੀ ਅਪੋਜਿਟ ਹੋ ਗਿਆ, ਮੈਂ ਵੋਟ ਪਾਉਣੀ ਆ ਕਾਂਗਰਸ ਨੂੰ।